ਸਤਿ ਸ਼੍ਰੀ ਅਕਾਲ ਜੀ। ਪਲੈਨਟ ਆਯੁਰਵੈਦ ਦਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਅਸੀਂ ਤੁਹਾਡੇ ਨਾਲ ਪੇਸ਼ੈਂਟਸ ਦੇ ਰਿਵਿਊਜ਼ ਸਾਂਝੇ ਕਰਦੇ ਰਹਿੰਦੇ ਹਾਂ, ਜੋ ਵੀ ਪੇਸ਼ੈਂਟਸ ਆਯੁਰਵੈਦ ਮੈਡੀਸਨ ਦੇ ਨਾਲ ਆਪਣਾ ਇਲਾਜ ਪਾਉਂਦੇ ਨੇ, ਠੀਕ ਹੋ ਜਾਂਦੇ ਨੇ, ਸਵਸਥ ਹੋ ਜਾਂਦੇ ਨੇ, ਉਹਨਾਂ ਦੇ ਰਿਵਿਊਜ਼ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤਾਂ ਜੋ ਤੁਹਾਨੂੰ ਵੀ ਇੱਕ ਸੋਲਿਊਸ਼ਨ ਮਿਲ ਸਕੇ, ਤੁਹਾਨੂੰ ਵੀ ਇੱਕ ਨਵੀਂ ਉਮੀਦ ਮਿਲ ਸਕੇ ਕਿ ਜੇ ਇਹ ਠੀਕ ਹੋ ਸਕਦੇ ਨੇ ਤੇ ਤੁਸੀਂ ਵੀ ਠੀਕ ਹੋ ਸਕਦੇ ਹੋ। ਅੱਜ ਅਸੀਂ ਗੱਲ ਕਰਾਂਗੇ ITP ਪੇਸ਼ੈਂਟ ਦੇ ਬਾਰੇ, ਜਿਨ੍ਹਾਂ ਨੂੰ ਇੱਕ ਪ੍ਰੋਬਲਮ ਸੀਗੀ ਇਮਿਊਨਿਟੀ ਦੇ ਰਿਲੇਟਡ। ਉਹ ਆਯੁਰਵੈਦ ਮੈਡੀਸਨ ਦੇ ਨਾਲ ਉਹਨਾਂ ਨੂੰ ਹੱਲ ਮਿਲਿਆ, ਉਹ ਸਵਸਥ ਹੋਏ, ਸਾਡੇ ਵਿੱਚ ਬੈਠੇ ਨੇ। ਇੱਕ ਛੋਟੇ ਬੱਚੇ ਨੂੰ ਇਹ ਪ੍ਰੋਬਲਮ ਸੀ, ਉਹਨਾਂ ਨੇ ਬਹੁਤ ਸਾਰੇ ਸਟਰਗਲ ਦੇਖੇ, ਪ੍ਰਾਈਵੇਟ ਹਸਪੀਟਲਸ ਤੋਂ ਹੁੰਦੇ ਹੋਏ ਉਹ ਆਯੁਰਵੈਦ ਮੈਡੀਸਨ ਤੱਕ ਪਹੁੰਚੇ ਤੇ ਠੀਕ ਹੋਏ। ਅੱਜ ਉਹਨਾਂ ਤੋਂ ਅਸੀਂ ਜਾਣਾਂਗੇ ਉਹਨਾਂ ਦਾ ਇਹ ਸਫ਼ਰ ਕਿਵੇਂ ਰਿਹਾ, ਠੀਕ ਕਿਵੇਂ ਹੋਏ, ਤਾਂ ਜੋ ਤੁਹਾਨੂੰ ਇਸ ਚੀਜ਼ ਨਾਲ ਮਦਦ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਬੱਚੇ ਦਾ ਨਾਮ ਦੱਸੋ। ਗੁਰਿੰਦਰ ਸਿੰਘ ਨਾਮ ਆ ਮੇਰੇ ਬੇਟੇ ਦਾ। ਓਕੇ, ਤੇ ਕਿੰਨੀ ਏਜ ਹੈ ਇਹਦੀ? ਇਹ 14ਵਾਂ ਸਾਲ ਲੱਗਿਆ ਹੋਇਆ ਇਹਨੂੰ। ਓਕੇ, ਹੁਣ ਤੁਸੀਂ ਦੱਸੋ ਇਹਨਾਂ ਨੂੰ ਜਿਹੜੀ ITP ਦੀ ਪ੍ਰੋਬਲਮ ਹੋਈ ਸੀਗੀ, ਇਹ ਕਦੋਂ ਹੋਈ ਸੀਗੀ, ਕਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਾ ਸੀਗਾ? ਇਹਨਾਂ ਨੂੰ ਇਹ ਪ੍ਰੋਬਲਮ 21 ਮਈ 2021 ਨੂੰ ਹੋਈ ਸੀ। ਇਹ ਪ੍ਰੋਬਲਮ ਇਹਨਾਂ ਦੀ ਨਾ ਬਾਡੀ ਤੇ ਬਲੂ ਕਲਰ ਦੇ ਡਾਟਸ ਪੈਣ ਲੱਗ ਗਏ ਸੀਗੇ। ਓਕੇ, ਤੇ ਜਦੋਂ ਅਸੀਂ ਇਹਨਾਂ ਦਾ ਟੈਸਟ ਕਰਵਾਇਆ ਤੇ ਇਹਦੇ ਪਲੇਟਲੇਟ ਉਦੋਂ 14000 ਹੀ ਸੀਗੇ। ਸਿਰਫ 14000? ਹਾਂਜੀ, ਸਿਰਫ 14000 ਸੀ। ਡਾਕਟਰ ਜਿਹੜੀ ਲੈਬ 'ਚ ਅਸੀਂ ਟੈਸਟ ਕਰਵਾਇਆ ਸੀ ਉਹਨਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ, ਉਹਨਾਂ ਨੇ ਦੁਬਾਰਾ ਇਹਦਾ ਟੈਸਟ ਕੀਤਾ ਸੀਗਾ। ਓਕੇ, ਉਹ ਸਾਨੂੰ ਪੁੱਛਣ ਲੱਗੇ ਵੀ ਇਹਨੂੰ ਕੀ ਫੀਵਰ ਵਗੈਰਾ ਹੋਇਆ ਸੀ, ਜਦ ਕਿ ਇਹ ਪ੍ਰੋਬਲਮ ਬਿਲਕੁਲ ਨਹੀਂ ਸੀ ਹੈਗੀ ਇਹਨੂੰ ਫੀਵਰ ਦੀ। ਤੇ ਹੋਰ ਕੀ ਬਾਡੀ ਦੇ ਵਿੱਚ ਕੀ ਚੇਂਜਸ ਸੀਗੇ ਉਦੋਂ ਇਹਨਾਂ ਦੇ? ਬਿਲਕੁਲ ਪਤਾ ਹੀ ਨਹੀਂ ਸੀ ਲੱਗਦਾ ਇਹਨੂੰ। ਓਕੇ, ਖੇਡੀ ਵਧੀਆ ਜਾਂਦਾ ਸੀ, ਖਾਣਾ ਖੁਣਾ ਸਿਰਫ ਵਧੀਆ ਖਾਈ ਜਾ ਰਿਹਾ ਸੀ, ਕੋਈ ਇਹਨੂੰ ਲੱਗ ਹੀ ਨਹੀਂ ਸੀ ਰਿਹਾ ਵੀ ਮੇਰੇ ਪਲੇਟਲੇਟ ਇੰਨੇ ਘਟੇ ਹੋਏ ਨੇ। ਬਟ ਇਹਦੀ ਬਾਡੀ ਤੇ ਨਾ ਬਹੁਤ ਵੱਡੇ ਵੱਡੇ ਡਾਟਸ ਪੈ ਗਏ ਸੀ ਬਲੂ ਕਲਰ ਦੇ। ਤੇ ਜਦੋਂ ਅਸੀਂ ਦੇਖੇ, ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਇਹਦੇ ਡਾਟਸ ਪੈ ਰਹੇ ਨੇ, ਵੀ ਇਹ ਕਾਹਦੇ ਨੇ? ਇਹ ਕਹਿੰਦੇ ਵੀ ਚਲੋ ਖੇਡਦੇ ਖੇਡਦੇ ਤੇ ਕੋਈ ਸੱਟ ਪਿੱਟ ਲੱਗੀ ਹੋਊਗੀ। ਤੇ ਉਹ ਦੂਜੇ ਦਿਨ ਹੋਰ ਜ਼ਿਆਦਾ ਵੱਧ ਗਏ। ਓਕੇ, ਬਹੁਤ ਕਾਫੀ ਵੱਡੇ ਵੱਡੇ ਹੋ ਗਏ ਸੀਗੇ। ਫਿਰ ਅਸੀਂ ਰਾਏਕੋਟ ਗਏ ਤੇ ਉੱਥੋਂ ਅਸੀਂ ਲੈਬ 'ਚ ਉਹਦਾ ਟੈਸਟ ਕਰਵਾਇਆ। ਉਹਨਾਂ ਨੂੰ ਫਸਟ ਟਾਈਮ ਜਦੋਂ ਉਹਨਾਂ ਨੇ ਟੈਸਟ ਕੀਤਾ ਉਹਨਾਂ ਨੂੰ ਯਕੀਨ ਨਹੀਂ ਹੋਇਆ। ਉਹਨਾਂ ਨੇ ਸੈਕਿੰਡ ਵਾਰ ਫਿਰ ਇਹਦਾ ਬਲੱਡ ਲਿਆ। ਓਕੇ, ਤੇ ਉਦੋਂ ਇਹਦੇ ਪਲੇਟਲੇਟ 14000 ਹੀ ਸੀਗੇ। ਓਕੇ, ਸਿਰਫ 14000? ਹਾਂਜੀ। ਫਿਰ ਜਦ ਸਾਨੂੰ ਉਹਨਾਂ ਨੇ ਤੁਰੰਤ ਕਹਿਤਾ ਸੀ ਵੀ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਕਿਸੇ ਹਸਪੀਟਲ ਲੈ ਜਾਓ। ਓਕੇ, ਤਾਂ ਉਦੋਂ ਜਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਾ ਤਾਂ ਇੱਕਦਮ ਧੱਕਾ ਤਾਂ ਹਾਂਜੀ ਬਹੁਤ ਜ਼ਿਆਦਾ ਅਸੀਂ ਡਰ ਗਏ ਸੀ, ਜਦ ਕਿ ਮੈਂ ਬਿਮਾਰ ਸੀਗੀ, ਮੈਂ ਵੀ ਆਪਣਾ ਪ੍ਰੋਬਲਮ ਭੁੱਲ ਗਈ। ਓਕੇ, ਅਸੀਂ ਤੁਰੰਤ ਇਹਨਾਂ ਨੂੰ ਲੈ ਕੇ ਜਾਣੀ ਪ੍ਰਾਈਵੇਟ ਹਸਪੀਟਲ ਚਲੇ ਗਏ। ਓਕੇ, ਉੱਥੇ ਚਲੋ ਇਹਨਾਂ ਦਾ ਜਾਂਦਿਆਂ ਨੂੰ ਚਲੋ ਸੀਗਾ, ਇਹਨਾਂ ਦੇ ਪਲੇਟਲੇਟ ਚੜੇ ਸੀਗੇ। ਓਕੇ, ਉੱਥੇ ਜਾ ਕੇ? ਹਾਂਜੀ, ਦੋ ਬੋਤਲਾਂ ਚੜੀਆਂ ਸੀ ਇਹਦੇ ਜਾਨੀ ਪਲੇਟਲੇਟ ਦੀਆਂ। ਓਕੇ, ਹਾਂਜੀ। ਤੇ ਜਦੋਂ ਚੜਾਉਂਦੇ ਸੀਗੇ ਉਦੋਂ ਤਾਂ ਵੱਧ ਜਾਂਦੇ ਸੀਗੇ, 99 ਤੱਕ ਪਹੁੰਚ ਜਾਂਦੇ। ਤੁਸੀਂ ਹਸਪੀਟਲ ਗਏ ਸੀ ਪ੍ਰਾਈਵੇਟ, ਤਾਂ ਉਹਨਾਂ ਨੇ ਉੱਥੇ ਵੀ ਟੈਸਟ ਕੀਤੇ ਸੀਗੇ ਕੋਈ? ਹਾਂਜੀ, ਉੱਥੇ ਵੀ ਟੈਸਟ ਕੀਤਾ ਸੀ। ਉੱਥੇ ਇਹਦਾ ਟੈਸਟ 'ਚ 12000 ਹੀ ਰਹਿ ਗਏ ਸੀਗੇ। 12000? ਹਾਂਜੀ। ਜਦ ਕਿ ਇੱਥੋਂ ਅਸੀਂ ਕਰਾਇਆ ਉਹ 'ਚ 14 ਸੀਗੇ, 14000 ਸੀ। ਜਦੋਂ ਅਸੀਂ ਹਸਪੀਟਲ ਜਾ ਕੇ ਕਰਾਇਆ ਉੱਥੇ ਦੇ 12000 ਹੀ ਪਲੇਟਲੇਟ। ਤਾਂ ਤੁਹਾਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਇਹ ਪ੍ਰੋਬਲਮ ਦਾ ਨਾਮ ITP ਹੈ? ਨਹੀਂ, ਸਾਨੂੰ ਨਹੀਂ ਸੀ ਪਤਾ। ਓਕੇ, ਹਾਂਜੀ। ਤਾਂ ਡਾਕਟਰਸ ਨੇ ਦੱਸਿਆ ਨਹੀਂ ਤੁਹਾਨੂੰ ਪਲੇਟਲੇਟ ਚੜਾਉਣ ਤੋਂ? ਕੀ ਉਹਨਾਂ ਤੁਹਾਨੂੰ ਦੱਸਿਆ ਸੀ ਵੀ ਇਲਾਜ ਸ਼ੁਰੂ ਕਰਨ ਤੋਂ ਪਹਿਲਾਂ? ਸਾਨੂੰ ਯਾਨੀ ਉਹਨਾਂ ਨੇ ਇਹੀ ਦੱਸਿਆ ਸੀਗਾ ਵੀ ਇਹਦੇ ਪਲੇਟਲੇਟ ਬਹੁਤ ਜ਼ਿਆਦਾ ਘਟੇ ਹੋਏ ਨੇ, ਵੀ ਚੜਾਉਣੇ ਪੈਣੇ ਨੇ। ਓਕੇ, ਹਾਂਜੀ। ਤੇ ਫਿਰ ਜਦੋਂ ਅਸੀਂ ਹਸਪੀਟਲ ਲੈ ਗਏ, ਚਲੋ ਉਹਨਾਂ ਨੇ ਉੱਥੇ ਐਡਮਿਟ ਕਰ ਲਿਆ ਤੇ ਜਾ ਕੇ ਇਹਦੀ ਰਿਪੋਰਟ ਕੀਤੀ। ਜਦੋਂ ਇਹਦਾ ਬਲੱਡ ਟੈਸਟ ਕੀਤਾ ਤਾਂ ਉਹਦੇ 'ਚ 12000 ਰਹਿ ਗਏ ਸੀਗੇ। ਓਕੇ, ਫਿਰ ਉਹ ਕਹਿੰਦੇ ਵੀ ਚੜਾਉਣੇ ਹੀ ਪੈਣੇ ਨੇ। ਓਕੇ, ਜਦੋਂ ਪਲੇਟਲੇਟ ਚੜਵਾ ਲਏ ਹਾਂਜੀ, ਤਾਂ ਉਸ ਤੋਂ ਬਾਅਦ ਕਿੰਨੇ ਹੋ ਗਏ ਸੀ ਇੱਕ ਵਾਰ? 99 ਤੱਕ ਪਹੁੰਚ ਜਾਂਦੇ ਸੀ। 99 ਤੱਕ ਪਹੁੰਚ ਗਏ? ਹਾਂਜੀ। ਦੂਸਰੇ ਦਿਨ ਫਿਰ ਡਾਊਨ ਹੋ ਜਾਂਦੇ ਸੀਗੇ। ਓਕੇ, ਫਿਰ ਉੱਥੇ ਹੀ 27 26 30 ਇੱਥੇ ਤੱਕ ਹੀ ਰਹਿ ਜਾਂਦੇ ਸੀਗੇ। ਤੇ ITP ਦਾ ਫਿਰ ਪਤਾ ਲੱਗਿਆ ਨਹੀਂ ਸੀ ਉਸ ਤੋਂ ਬਾਅਦ ਵੀ? ਨਹੀਂ, ਸਾਨੂੰ ਡਾਕਟਰ ਨੇ ਦੱਸਿਆ ਸੀਗਾ। ਓਕੇ, ਹਾਂਜੀ, ਡਾਕਟਰ ਨੇ ਦੱਸਿਆ ਸੀਗਾ ਵੀ ਇਹਨੂੰ ਆਹ ਪ੍ਰੋਬਲਮ ਆ, ਵੀ ਤੁਸੀਂ ਜਾਣੀ ਇਹਨੂੰ ਵੀ ਇਹਦੇ ਪਲੇਟਲੇਟ ਚੜ੍ਹਨੇ ਹੀ ਨੇ। ਓਕੇ, ਓਕੇ। ਹਾਂਜੀ। ਤਾਂ ਉੱਥੇ ਕਿੰਨਾ ਟਾਈਮ ਤੱਕ ਤੁਹਾਡਾ ਸਟਰਗਲ ਰਿਹਾ ਉਸ ਪ੍ਰਾਈਵੇਟ ਹਸਪੀਟਲ? ਅਸੀਂ ਉੱਥੇ 2 ਵਾਰੀ ਐਡਮਿਟ ਹੋਏ ਆ। 2 ਵਾਰ? ਪਹਿਲਾਂ ਫਸਟ ਟਾਈਮ ਅਸੀਂ ਹੋਏ ਸੀ 1 ਹਫ਼ਤਾ ਰਹੇ ਆ ਜਾਣੀ ਉੱਥੇ। ਓਕੇ, ਉਦੋਂ ਇਹਦੇ ਹੋ ਗਏ ਸੀਗੇ ਆਪਣੇ 27 ਹੋ ਗਏ ਸੀ, 27000 ਹੋ ਗਏ ਸੀਗੇ। ਤੇ ਉਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਵੀ ਚਲੋ ਵਧਣ ਲੱਗ ਗਏ, ਵੀ ਹੁਣ ਹੌਲੀ ਹੌਲੀ ਵਧੀ ਜਾਣਗੇ। ਤੇ 2 ਦਿਨ ਅਸੀਂ ਮੈਡੀਸਨ ਖਾਧੀ, ਜਦੋਂ ਘਰ ਆ ਗਏ ਛੁੱਟੀ ਮਿਲ ਗਈ। ਤੇ ਤੀਸਰੇ ਚੌਥੇ ਦਿਨ ਫਿਰ ਉਹੀ ਪ੍ਰੋਬਲਮ ਫਿਰ ਦੁਬਾਰਾ ਹੋ ਗਈ। ਫਿਰ ਇਹਦੇ ਮੂੰਹ ਦੇ ਵਿੱਚ ਬਲੂ ਕਲਰ ਦੇ ਡਾਟਸ ਪੈਣ ਲੱਗ ਗਏ ਮੂੰਹ ਦੀ ਅੰਦਰਲੀ ਸਾਈਡ। ਤੇ ਨੈਕਸਟ ਟਾਈਮ ਫਿਰ ਚਲੇ ਗਏ ਅਸੀਂ
ਤੇ ਸਾਨੂੰ ਉਹਨਾਂ ਨੇ ਤਿੰਨ ਦਿਨ ਫਿਰ ਉੱਥੇ ਐਡਮਿਟ ਰੱਖਿਆ। ਫਿਰ ਇਹਦੇ ਦੁਬਾਰਾ ਪਲੇਟਲੈਟ ਚੜੇ ਨੇ, ਜਦ ਕਿ ਇਹਦੇ ਪਾਪਾ ਨੇ ਦਿੱਤੇ ਸੀਗੇ। ਓਕੇ, ਤੁਸੀਂ ਡਾਕਟਰਸ ਤੋਂ ਪੁੱਛਿਆ ਸੀ ਕਿ ਇਹਨਾਂ ਦਾ ਕੋਈ ਪਰਮਾਨੈਂਟ ਇਲਾਜ ਹੋਵੇ ਆਈਟੀਪੀ ਬਿਮਾਰੀ ਦਾ ਜਾਂ? ਹਾਂਜੀ ਸਰ, ਸਾਨੂੰ ਜਾਣੀ ਉਹ ਇਹ ਕਹਿ ਰਹੇ ਸੀਗੇ ਵੀ ਇਹਦਾ ਇੱਕ ਟੈਸਟ ਹੋਊਗਾ ਬੋਨ ਮੈਰੋ ਦਾ। ਜਾਣੀ ਸਰ ਅਸੀਂ ਡਰ ਗਏ ਸੀਗੇ ਵੀ ਬੋਨ ਮੈਰੋ ਦਾ ਟੈਸਟ, ਕਿਉਂਕਿ ਸੁਣਿਆ ਵੀ ਆ ਕਈ ਵਾਰੀ, ਤੇ ਅਸੀਂ ਜਾਣੀ ਡਰ ਗਏ ਸੀਗੇ ਵੀ ਬੱਚੇ ਦੀ ਸਾਰੀ ਉਮਰ ਪਈ ਆ ਵੀ ਤੇ ਸਾਨੂੰ ਫਿਰ ਅਸੀਂ ਡਾਕਟਰ ਨਾਲ ਸਲਾਹ ਕੀਤੀ ਸੀਗੀ ਵੀ ਇਹਦਾ ਕੋਈ ਖਤਰਾ? ਉਹ ਕਹਿੰਦੇ ਵੀ ਇਹਦਾ ਖਤਰਾ ਕੋਈ ਨਹੀਂ ਹੈਗਾ, ਵੀ ਇਹ ਟੈਸਟ ਕਰਨਾ ਹੀ ਪੈਣਾ ਵਾ। ਚਲੋ ਜਦੋਂ ਅਸੀਂ ਉੱਥੇ ਸਾਡਾ ਐਂ ਲੱਗਿਆ ਸਾਨੂੰ ਵੀ ਚਲੋ ਅਸੀਂ ਕਿਸੇ ਹੋਰ ਜਗ੍ਹਾ ਟ੍ਰੀਟਮੈਂਟ ਕਰਾ ਕੇ ਦੇਖ ਲੈਂਦੇ ਹਾਂ। ਜਦੋਂ ਅਸੀਂ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲੇ ਗਏ ਤੇ ਉੱਥੇ ਜਾ ਕੇ ਇਹਦਾ ਬੋਨ ਮੈਰੋ ਦਾ ਟੈਸਟ ਹੋਇਆ। ਓਕੇ, ਉੱਥੇ ਜਦੋਂ ਦਾ ਬੋਨ ਮੈਰੋ ਟੈਸਟ ਹੋਇਆ ਸੀ, ਉਹਦੇ ਪਲੇਟਲੈਟ 4000 ਸੀਗੇ। ਸਿਰਫ 4000 ਸੀਗੇ। ਤਾਂ ਉਦੋਂ ਬੱਚੇ ਦੀ ਕੀ ਹਾਲਤ ਸੀਗੀ? ਹਾਲਤ ਠੀਕ ਸੀ, ਮੈਂ ਤੁਹਾਨੂੰ ਬਿਲਕੁਲ ਹੀ ਨਹੀਂ ਸੀ ਪਤਾ ਲੱਗਦਾ ਇਹਨੂੰ ਵੀ ਮੇਰੇ ਪਲੇਟਲੈਟ ਘਟੇ ਹੋਏ ਨੇ। ਓਕੇ, ਮਤਲਬ ਸਹੀ ਖਾਣਾ ਪੀਣਾ ਖਾਇਆ? ਬਿਲਕੁਲ ਸਹੀ ਸੀਗਾ, ਖੇਡਦਾ ਕੁੱਦਦਾ ਬਿਲਕੁਲ ਨਾਰਮਲ ਸੀਗਾ। ਮਤਲਬ ਸਿਰਫ ਸਪੋਰਟਸ ਤੋਂ ਹੀ? ਹਾਂ, ਡਾਟਸ ਪੈ ਜਾਂਦੇ ਸੀ ਇਹਦੇ। ਓਕੇ ਓਕੇ। ਜਦੋਂ ਇਹਦੇ 4000 ਪਲੇਟਲੈਟ ਲੈ ਗਏ ਸੀ, ਉਦੋਂ ਵੀ ਇਹਦੇ ਡਾਟਸ ਮੂੰਹ 'ਚ ਵੀ ਸੀ, ਬੋਡੀ 'ਚ ਵੀ ਸੀਗੇ। ਓਕੇ, ਤਾਂ ਉਸ ਤੋਂ ਬਾਅਦ ਜਿਵੇਂ ਤੁਹਾਡਾ ਟ੍ਰੀਟਮੈਂਟ ਇਹਨਾਂ ਦਾ ਚੱਲਿਆ, ਹਾਂਜੀ, ਤਾਂ ਪਲੇਟਲੈਟ ਕਿੱਥੋਂ ਤੱਕ ਜਾਂਦੇ ਸੀਗੇ ਹੱਦ? ਜਾਣੀ ਉਹਨਾਂ ਨੇ ਵੀ ਮੈਡੀਸਨ ਦਿੱਤੀ ਸੀਗੀ, ਜਿਹੜੇ ਨੈਕਸਟ ਟਾਈਮ ਦੂਸਰੇ ਹਸਪੀਟਲ 'ਚ ਗਏ ਸੀ ਪ੍ਰਾਈਵੇਟ 'ਚ, ਉਹਨਾਂ ਨੇ ਵੀ ਮੈਡੀਸਨ ਦਿੱਤੀ ਸੀ। ਤੇ ਚਲੋ ਉਹਦੇ ਨਾਲ ਇਹਦੇ ਥੋੜ੍ਹੇ ਜਿਹੇ ਹੋ ਗਏ ਸੀਗੇ, ਜਾਣੀ ਮੈਨੂੰ ਦੱਸਦੀ ਆ ਵੀ 30 ਤੱਕ ਹੀ ਰਹਿੰਦੇ ਸੀ, 30 ਤੋਂ ਉੱਪਰ ਤਾਂ ਜਾਂਦੇ ਨਹੀਂ ਸੀ। ਜਦੋਂ ਇਹਦੇ ਪਲੇਟਲੈਟ ਚੜ੍ਹਦੇ ਸੀ ਉਦੋਂ ਹੀ 99 ਤੱਕ ਪਹੁੰਚਦੇ ਸੀ, ਬਟ ਉਦੋਂ 30 ਤੋਂ ਥੱਲੇ ਹੀ ਰਹਿੰਦੇ ਸੀਗੇ। ਓਕੇ, ਪ੍ਰਾਈਵੇਟ ਹਸਪੀਟਲ 'ਚ ਅਸੀਂ ਨੈਕਸਟ ਟਾਈਮ 15 ਦਿਨ ਉੱਥੇ ਐਡਮਿਟ ਰਹੇ ਆ। ਤੇ ਉਸ ਤੋਂ ਬਾਅਦ ਸਾਨੂੰ ਡਾਕਟਰ ਕਹਿੰਦੇ ਵੀ ਇਹ ਕਈ ਬੱਚਿਆਂ 'ਚ ਇਹ ਪ੍ਰੋਬਲਮ ਪਾਈ ਜਾਂਦੀ ਆ। ਓਕੇ, ਬੱਚਿਆਂ 'ਚ ਵੀ ਵੱਡਿਆਂ 'ਚ ਵੀ ਇਹ ਪ੍ਰੋਬਲਮ ਪਾਈ ਜਾਂਦੀ ਆ, ਵੀ ਇਹਦਾ ਜਾਣੀ ਵੀ ਜੇ ਤੁਹਾਨੂੰ ਲੱਗੇ ਵੀ ਇਹ ਜ਼ਿਆਦਾ ਇਹਦੇ ਪਹਿਲਾਂ ਬੋਡੀ ਤੇ ਡਾਟਸ ਪੈਣ ਲੱਗ ਗਏ, ਵੀ ਤੁਸੀਂ ਇਹਨਾਂ ਨੂੰ ਤੁਰੰਤ ਇੱਥੇ ਹਸਪੀਟਲ ਲਿਆਇਓ, ਵੀ ਹੋਰ ਇਹਦਾ ਕੋਈ ਇਲਾਜ ਨਹੀਂ ਹੈਗਾ ਗਾ। ਓਕੇ, ਮਤਲਬ ਵੀ ਜਦੋਂ ਪਲੇਟਲੈਟਸ ਘਟਣਗੇ ਚੜਾਣੇ ਪੈਣਗੇ, ਫਿਰ ਘਟਣਗੇ, ਫਿਰ ਚੜਾਣੇ ਪੈਣਗੇ ਕੰਟੀਨਿਊਸਲੀ। ਉਹਨਾਂ ਕੀ ਸਾਰੀ ਉਮਰ ਵਾਸਤੇ? ਹਾਂਜੀ, ਇਹੀ ਕਿਹਾ ਸੀ ਉਹਨਾਂ ਨੇ ਵੀ ਇਹ ਪ੍ਰੋਬਲਮ ਰਹਿਣੀ ਹੋਈ ਆ। ਓਕੇ, ਉਦੋਂ ਫੈਮਿਲੀ ਤੇ ਕਿਵੇਂ ਦਾ ਤੁਸੀਂ ਸੋਚਦੇ ਸੀਗੇ ਇਹਦੇ ਬਾਰੇ ਵੀ ਇਹ ਠੀਕ ਹੋਏਗਾ ਜਾਂ ਨਹੀਂ ਹੋਏਗਾ? ਸਾਨੂੰ ਇਹ ਵੀ ਕਹਿੰਦੇ ਸੀ ਨਾ ਵੀ ਜੋ ਇਹਨੂੰ ਖੇਡਣ ਕੁੱਦਣ ਨਹੀਂ ਦੇਣਾ, ਇਹ ਸੱਟ ਪੇਟ ਨਹੀਂ ਲੱਗਣੀ ਚਾਹੀਦੀ, ਵੀ ਜਦੋਂ ਵੀ ਸੱਟ ਪੇਟ ਲੱਗੂਗੀ ਤਾਂ ਇਹਦੀ ਬੋਡੀ 'ਚੋਂ ਜਦੋਂ ਵੀ ਬਲੱਡ ਨਿਕਲੂਗਾ ਤਾਂ ਰੁਕਣਾ ਨਹੀਂ ਹੈਗਾ ਗਾ, ਰਿਸਕ ਵਾਲੇ ਕੰਮ ਆ। ਤੇ ਇਕੱਲਾ ਹੀ ਸਾਡੇ ਬੱਚਾ ਵਾ, ਜਾਣੀ ਸਾਨੂੰ ਆਪ ਨੂੰ ਵੀ ਬਹੁਤ ਲੱਗਿਆ ਵੀ ਅਸੀਂ ਬੱਚੇ ਦੀ ਸਾਰੀ ਉਮਰ ਪਈ ਆ, ਅਸੀਂ ਬੱਚੇ ਨੂੰ ਕਿੱਥੋਂ ਤੋਂ ਕਿੱਥੇ ਤੱਕ ਰੋਕਾਂਗੇ, ਹੈ ਨਾ। ਔਰ ਉਸ ਤੋਂ ਬਾਅਦ ਤੁਸੀਂ ਆਯੁਰਵੇਦ 'ਚ ਆਉਣ ਬਾਰੇ ਕਿਵੇਂ ਸੋਚਿਆ? ਕਿਵੇਂ ਤੁਹਾਨੂੰ ਪਤਾ ਲੱਗਿਆ? ਕਹਿੰਦੇ ਨਹੀਂ ਹੁੰਦੇ ਜਦੋਂ ਇੱਕ ਮਾਂ ਟੈਨਸ਼ਨ 'ਚ ਬੈਠੀ ਹੋਵੇ, ਮੈਂ ਸਿਰਫ ਬੈਠੀ ਸੀ, ਮੇਰੇ ਹਸਬੈਂਡ ਖੇਤ ਗਏ ਹੋਏ ਸੀਗੇ, ਤੇ ਮੈਂ ਬੈਠੀ ਨੇ ਇਹਦੀ ਪ੍ਰੋਬਲਮ ਭਰੀ ਉੱਤੇ YouTube ਤੇ ਜਦੋਂ ਮੈਂ YouTube ਤੇ ਇਹਦੀ ਪ੍ਰੋਬਲਮ ਭਰੀ ਤਾਂ ਡਾਕਟਰ ਵਿਕਰਮ ਚੌਹਾਨ ਦੀ ਸਾਰੀ ਵੀਡੀਓ ਨਿਕਲਦੀ ਸੀ। ਮੈਂ ਇੱਕ ਦੇਖੀ, ਦੋ ਦੇਖੀ, ਮੈਂ ਕਈ ਵੀਡੀਓ ਦੇਖ ਲਈਆਂ। ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਆਪਣੇ ਹਸਬੈਂਡ ਨੂੰ ਖੇਤ 'ਚ ਹੀ ਫੋਨ ਕਰਤਾ ਵੀ ਇਲਾਜ। ਹਾਂਜੀ, ਮੰਡੇ ਨੂੰ, ਜਦ ਕਿ ਟਿਊਜ਼ਡੇ ਅਸੀਂ ਆਏ ਸੀ ਮੈਡੀਸਨ ਲੈਣ, ਆਪਣੇ 26 ਅਕਤੂਬਰ ਨੂੰ। ਹਾਂਜੀ, 26 ਅਕਤੂਬਰ ਨੂੰ ਅਸੀਂ ਆਏ, 26 ਅਕਤੂਬਰ 2021 ਨੂੰ ਅਸੀਂ ਮੈਡੀਸਨ ਲੈਣ ਆਏ ਸੀਗੇ। ਮੈਂ ਇਹਨਾਂ ਨੂੰ ਮੰਡੇ ਹੀ ਫੋਨ ਕਰਤਾ, ਖੇਤ ਗਿਆ ਨੂੰ, ਮੇਰੇ ਤੋਂ ਰਿਹਾ ਨਹੀਂ ਗਿਆ। ਚਲੋ ਮੈਂ ਇੱਕ ਦੇਖੀ, ਦੋ ਦੇਖੀ, ਮੈਂ ਇਹਨਾਂ ਨੂੰ ਵੀਡੀਓ ਵੀ ਸੈਂਡ ਕਰਤੀ, ਖੇਤ 'ਚ ਹੀ ਬੈਠਿਆਂ ਨੂੰ ਨਾ ਫੋਨ ਤੇ ਵੀਡੀਓ ਵੀ ਸੈਂਡ ਕਰਤੀ। ਮੈਂ ਕਿਹਾ ਤੁਸੀਂ ਦੇਖੋ ਵੀ ਇਹ ਵੀਡੀਓ ਵੀ ਆਪਾਂ ਵੀ ਉੱਥੇ ਲੈ ਕੇ ਜਾਣਾ ਬੇਟੇ ਨੂੰ। ਇਹ ਮੈਨੂੰ ਕਹਿੰਦੇ ਨਹੀਂ ਸਰਬਜੀਤ ਵੀ ਰਹਿਣ ਦੋ ਤੂੰ, ਹੁਣ ਵੀ ਆਪਾਂ ਇੰਨਾ ਇਲਾਜ ਕਰਾ ਲਿਆ, ਜੇ ਤੁਹਾਨੂੰ ਸਾਰੇ ਡਾਕਟਰ ਕਹੀ ਜਾਂਦੇ ਨੇ ਵੀ ਇਹ ਪ੍ਰੋਬਲਮ ਆਈ ਰਹਿਣੀ ਆ। ਮੈਂ ਕਿਹਾ ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਚੱਲੋ। ਹਾਂਜੀ, ਚਲੋ ਜਦੋਂ ਅਸੀਂ ਟਿਊਜ਼ਡੇ ਆਏ ਮੈਡੀਸਨ ਲੈਣ, ਜਦੋਂ ਅਸੀਂ ਡਾਕਟਰ ਨੂੰ ਆਪਣੀ ਪ੍ਰੋਬਲਮ ਦੱਸੀ ਤੇ ਡਾਕਟਰ ਨੇ ਸਾਨੂੰ 1 ਮੰਥ ਹੀ ਕਿਹਾ ਸੀ ਮੈਡੀਸਨ ਲੈਣ ਨੂੰ, ਪਰ ਫਿਰ ਵੀ ਅਸੀਂ 2 ਮੰਥ ਖਾਧੀ, ਉਹ ਵੀ ਅਸੀਂ ਆਪਣੇ ਕਹਿਣ ਤੇ 2 ਮੰਥ ਲਈ ਆ। ਓਕੇ, ਜਿਵੇਂ ਤੁਸੀਂ ਮੈਡੀਸਿਨਸ ਖਾਣੀ ਸਟਾਰਟ ਕੀਤੀ ਹਾਂਜੀ, ਤਾਂ ਉਹਦੇ ਕੀ ਚੇਂਜਸ ਸੀਗੇ? ਚੇਂਜਸ ਆ ਗਏ, ਡਾਟਸ ਬਿਲਕੁਲ ਹੀ ਨਹੀਂ ਪਏ। ਓਕੇ, ਹਾਂਜੀ, ਤੇ ਬੇਟਾ ਮੇਰਾ ਇੰਨਾ ਜ਼ਿਆਦਾ ਹੈਲਦੀ ਹੋ ਗਿਆ ਸੀਗਾ, ਬਹੁਤ ਜ਼ਿਆਦਾ ਡਬਲ ਹੋ ਗਿਆ ਸੀਗਾ। ਇਹ ਤਾਂ ਪਲੇਟਲੈਟ ਕਾਊਂਟ ਜੋ ਕਿੰਨੇ ਦਿਨਾਂ ਬਾਅਦ ਵਧਣ ਲੱਗ ਗਿਆ ਸੀਗਾ? ਇਹਦੇ 1 ਮੰਥ ਬਾਅਦ ਮੈਨੂੰ ਡਾਕਟਰ ਨੇ ਆਪ ਕਿਹਾ ਸੀ ਵੀ ਤੁਸੀਂ 1 ਮੰਥ ਬਾਅਦ ਉਹਦਾ ਟੈਸਟ ਕਰਵਾਉਣਾ ਵਾ। ਜਦੋਂ ਮੈਡੀਸਨ ਇਹਦੀ ਵੀ ਕੰਪਲੀਟ ਹੋ ਗਈ ਉਦੋਂ ਟੈਸਟ ਕਰਾਉਣਾ। ਉਦੋਂ ਜਦੋਂ ਇਹਨਾਂ ਨੇ ਇੱਥੇ ਆਉਣਾ ਸੀਗਾ ਚੈੱਕਅਪ ਕਰਾਉਣ, ਮੈਂ ਉਦੋਂ ਇਹਨਾਂ ਦਾ ਟੈਸਟ ਕਰਵਾ ਕੇ ਇਹਨਾਂ ਨੂੰ ਰਿਪੋਰਟ ਫੜਾਈ, ਉਦੋਂ ਮੇਰੇ ਬੇਟੇ ਦੇ 1.5 ਲੱਖ ਪਲੇਟਲੈਟ ਹੋ ਗਏ ਸੀਗੇ। 1.5 ਲੱਖ ਕਾਊਂਟ? ਹਾਂਜੀ। ਤਾਂ ਉਦੋਂ ਤੁਹਾਨੂੰ ਮਨ 'ਚ ਨਹੀਂ ਆਇਆ ਕਿ ਡਾਕਟਰਸ ਕਹਿੰਦੇ ਸੀਗੇ ਤਾਂ ਠੀਕ ਨਹੀਂ ਹੋਣਾ, ਵੀ ਦੁਬਾਰਾ ਨਾ ਘਟ ਜਾਣ, ਜਾਂ ਇਹਦਾ ਪੱਕਾ ਇਲਾਜ ਹੋਇਆ ਵੀ ਹੈ ਜਾਂ ਨਹੀਂ? ਹਾਂਜੀ, ਸਾਨੂੰ ਖੁਸ਼ੀ ਇੰਨੀ ਹੋਈ ਆ, ਮੈਂ ਤਾਂ ਇਹਨੂੰ ਜਦੋਂ ਮੈਂ ਟੈਸਟ ਕਰਵਾਇਆ ਇਹਦਾ, ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈ ਵੀ ਚਲੋ ਸਾਨੂੰ
ਵਧੀਆ ਡਾਕਟਰ ਮਿਲ ਗਿਆ, ਮੇਰੇ ਬੇਟੇ ਦਾ ਵਧੀਆ ਇਲਾਜ ਹੋ ਗਿਆ। ਵੀ ਜਦ ਕਿ ਮੈਨੂੰ ਕਈ ਡਾਕਟਰਾਂ ਨੇ ਇਹੀ ਦੱਸਿਆ ਕਿਹਾ ਸੀ ਵੀ ਇਹ ਇੰਨੇ ਹੀ ਰਹਿਣੇ, ਇਹਦੇ ਬਲੱਡ 30 ਤੋਂ ਥੱਲੇ ਹੀ ਰਹਿਣੇ ਨੇ, ਉੱਪਰ ਨਹੀਂ ਜਾਣੇਗੇ, ਵੀ ਸਿਰਫ ਇਹਦਾ ਤੁਸੀਂ ਧਿਆਨ ਰੱਖਣਾ। ਪਹਿਲੀ ਵਾਰ ਉਦੋਂ ਇਹਦੇ ਪਲੇਟਲੇਟ ਲੱਖ ਤੋਂ ਉੱਪਰ ਗਏ ਸੀਗੇ? ਹਾਂਜੀ, ਯਾਨੀ ਤੁਹਾਨੂੰ ਦੱਸਿਆ ਯਾਨੀ 1.5 ਲੱਖ ਹੋ ਗਏ ਸੀਗੇ। 1.5 ਲੱਖ ਹੋ ਗਏ ਹਾਂਜੀ। ਤੋ ਉਸ ਤੋਂ ਬਾਅਦ ਜਿਹੜੀ ਤੁਸੀਂ ਦੂਸਰੇ ਮਹੀਨੇ ਦੀ ਉਹ ਅਸੀਂ ਆਪਣੇ ਕਹਿਣ ਤੇ ਲਈ ਸੀ। ਉਹ ਸਾਨੂੰ ਡਾਕਟਰ ਨੇ 1 ਮੰਥ ਨਹੀਂ ਕਿਹਾ ਸੀਗਾ ਵੀ 1 ਮੰਥ ਹੀ ਖਾਣੀ ਆ, ਦੂਸਰੇ ਮਹੀਨੇ ਦਾ ਫਿਰ ਅਸੀਂ ਆਪਣੇ ਕਹਿਣ ਤੇ ਲਈ ਆ ਵੀ ਸਾਡੇ ਜਾਨੀ ਬੱਚੇ ਨੂੰ ਦੁਬਾਰਾ ਇਹ ਪ੍ਰੋਬਲਮ ਆਉਣੀ ਨਹੀਂ ਚਾਹੀਦੀ। ਓਕੇ, ਮੈਡੀਸਨ ਦੇ ਵਿੱਚ ਜਦੋਂ ਤੁਸੀਂ ਸਟਾਰਟ ਕੀਤਾ ਤਾਂ ਡਾਕਟਰ ਸਾਹਿਬ ਨੇ ਪਰਹੇਜ਼ ਕੀ ਦੱਸਿਆ? ਹਾਂਜੀ, ਪਰਹੇਜ਼ ਦੱਸੇ ਸੀ ਇਹਨਾਂ ਨੇ ਵੀ ਇਹਨਾਂ ਨੂੰ ਗ੍ਰੀਨ ਜੂਸ ਦੇਣਾ ਵਾ ਤੇ ਸ਼ਾਮੀ ਇਹਨਾਂ ਨੂੰ ਰੈੱਡ ਜੂਸ ਦੇਣਾ ਵਾ। ਜਿੱਦਾਂ ਡਾਕਟਰ ਨੇ ਮੈਨੂੰ ਦੱਸਿਆ ਮੈਂ ਉਦਾਂ ਹੀ ਇਹਦਾ ਆਪਾਂ ਤੇ ਖਾਣ ਪੀਣ ਚ ਕੀ ਛੱਡਣਾ ਸੀਗਾ ਡਾਕਟਰ ਸਾਹਿਬ ਨੇ? ਇਹਨਾਂ ਦੁੱਧ ਤੋਂ ਬਣੀਆਂ ਚੀਜ਼ਾਂ ਤੋਂ ਮਨਾ ਕੀਤਾ ਸੀਗਾ, ਆਪਾਂ ਉਹ ਬੰਦ ਕਰਤੀਆਂ ਇਹਦੀਆਂ। ਓਕੇ, ਹੋਰ ਕੀ ਦਿਨ ਤੋਂ ਲੈ ਕੇ ਰਾਤ ਤੱਕ ਤੁਸੀਂ ਕੀ ਇਹਨੂੰ ਦਿੰਦੇ ਸੀਗੇ ਡਾਈਟ? ਸਾਰਿਆਂ ਨੂੰ ਦੱਸੋ ਜੋ ਵੀ ਤੁਹਾਨੂੰ ਦੇਖ ਰਹੇ। ਹਾਂਜੀ, ਸਵੇਰ ਮੈਂ ਜੇ ਸਕੂਲ ਜਾਂਦਾ ਸੀਗਾ ਦੁੱਧ ਤਾਂ ਮਨਾ ਹੀ ਕਰਤਾ ਸੀਗਾ ਡਾਕਟਰ ਨੇ ਫਿਰ, ਤੇ ਇਹ ਜਦ ਕਿ ਇਹ ਦੁੱਧ ਪੀਤੇ ਤੋਂ ਬਿਨਾਂ ਤਾਂ ਇਹ ਉੱਠਦਾ ਹੀ ਨਹੀਂ ਸੀਗਾ, ਦੁੱਧ ਬਿਲਕੁਲ ਹੀ ਮਨਾ ਕਰਤਾ ਸੀਗਾ। ਇੱਕ ਵਾਰ ਤਾਂ ਬਹੁਤ ਔਖਾ ਹੋਇਆ ਹੋਣਾ ਡਾਈਟ ਫੋਲੋ ਕਰਨ ਲੱਗੇ। ਉਹੀ ਤਾਂ ਹੈ। ਤੇ ਸਵੇਰ ਚਲੋ ਜਾਂਦਾ ਸੀਗਾ, ਮੈਂ ਇਹਨੂੰ ਉਦਾਂ ਹੀ ਖਾਣਾ ਖਵਾ ਕੇ ਭੇਜ ਦੇਣਾ ਸਕੂਲ, ਤੇ ਆਉਂਦੇ ਨੂੰ ਮੈਂ ਇਹਨੂੰ ਗ੍ਰੀਨ ਜੂਸ ਦਿੰਦੀ ਸੀ ਕਿਉਂਕਿ ਮਾਰਨਿੰਗ ਮੈਂ ਜਲਦੀ ਇਹਨੂੰ ਦੇ ਨਹੀਂ ਸਕਦੀ ਕਿਉਂਕਿ ਇਹ ਪੀਂਦਾ ਨਹੀਂ ਸੀਗਾ। ਜਦੋਂ ਇਹਨੇ ਸਕੂਲ ਤੋਂ ਆਉਣਾ ਉਦੋਂ ਮੈਂ ਇਹਨੂੰ ਗ੍ਰੀਨ ਜੂਸ ਦਿੰਦੀ ਸੀ। ਤੇ ਮੇਰਾ ਜ਼ਿਆਦਾਤਰ ਸੀਗਾ ਮੈਂ ਇਹਨੂੰ ਫਰੂਟਾਂ ਤੇ ਰੱਖਿਆ ਹੋਇਆ ਸੀਗਾ। ਓਕੇ, ਹਾਂਜੀ, ਜ਼ਿਆਦਾਤਰ ਮੈਂ ਇਹਨੂੰ ਫਰੂਟ ਹੀ ਦਿੰਦੀ ਸੀਗੀ। ਬੱਚੇ ਦਾ ਵੀ ਬਹੁਤ ਕੋਆਪਰੇਟ ਹੈ ਤੁਹਾਡੇ ਨਾਲ, ਇਹਨੇ ਡਾਈਟ ਨੂੰ ਮੰਨਿਆ, ਸਭ ਫੋਲੋ ਕੀਤਾ ਵੀ ਜਾਣੀ ਮੈਂ ਇਹਨੂੰ ਪੂਰਾ ਜ਼ਿਆਦਾਤਰ ਤਾਂ ਮੈਂ ਫਰੂਟਾਂ ਤੇ ਰੱਖਿਆ ਇਹਨੂੰ, ਮੈਂ ਹੋਰ ਇਹਨੂੰ ਕੋਈ ਚੀਜ਼ ਨਹੀਂ ਸੀ ਦਿੰਦੀ। ਬਾਹਰਲੀਆਂ ਚੀਜ਼ਾਂ ਬੰਦ ਕਰਤੀ ਸੀ ਡਾਕਟਰ ਨੇ, ਆਪਾਂ ਉਹ ਵੀ ਬੰਦ ਕਰਤੇ। ਉਹ ਫਿਲਹਾਲ ਮੈਂ ਇਹਨੂੰ ਹੁਣ ਵੀ ਨਹੀਂ ਦਿੰਦੀ ਹੈਗੀ। ਓਕੇ, ਹਾਂਜੀ, ਚਲੋ ਬਹੁਤ ਵਧੀਆ ਗੱਲ ਹੈ। ਤੁਸੀਂ ਆਯੁਰਵੈਦਿਕ ਮੈਡੀਸਨ ਤੇ ਡਾਈਟ ਨਾਲ ਜੋ ਤੁਹਾਡਾ ਬੱਚਾ ਅੱਜ ਠੀਕ ਹੈ। ਹਾਂਜੀ, ਤਾਂ ਮੈਡੀਸਨ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਛੱਡੇ ਹੋਏ? ਅਸੀਂ ਤੁਹਾਨੂੰ 21 ਅਕਤੂਬਰ 25 ਅਕਤੂਬਰ 2021 ਨੂੰ ਅਸੀਂ ਖਾਧੀ ਸੀ। ਅਕਤੂਬਰ ਤੇ ਨਵੰਬਰ ਮਹੀਨੇ 2 ਮੰਥ ਖਾਧੀ ਸੀ। 2 ਮੰਥ ਖਾਧੀ। ਹਾਂਜੀ, ਤਾਂ ਮੰਨ ਲਓ ਅੱਜ 1 ਸਾਲ ਤੋਂ ਉੱਪਰ ਹੋ ਗਿਆ। ਹਾਂਜੀ ਹਾਂਜੀ। ਉਸ ਤੋਂ ਬਾਅਦ ਬੋਡੀ ਤੇ ਸਪੋਰਟ ਬਿਲਕੁਲ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਤੇ ਪਲੇਟਲੇਟਸ ਕਾਊਂਟ ਸਟੇਬਲ ਹੈ? ਹਾਂਜੀ। ਅੱਜ ਦੀ ਡੇਟ ਦੇ ਵਿੱਚ ਇਹਦੇ ਪਲੇਟਲੇਟਸ ਨਹੀਂ, ਅਸੀਂ ਹੁਣ ਨਹੀਂ ਟੈਸਟ ਨਹੀਂ ਕਰਵਾਇਆਗਾ। ਲਾਸਟ ਟਾਈਮ ਕਦੋਂ ਕਰਾਇਆ ਸੀਗਾ? ਲਾਸਟ ਟਾਈਮ ਜਦੋਂ ਅਸੀਂ ਡਾਕਟਰ ਨੂੰ ਚੈੱਕਅਪ ਕਰਾਉਣ ਆਉਣਾ ਸੀਗਾ ਅਕਤੂਬਰ ਮਹੀਨੇ, ਉਦੋਂ ਹੀ ਕਰਵਾਇਆ ਸੀ। 1.5 ਲੱਖ ਸੀ। ਹਾਂਜੀ ਹਾਂਜੀ, ਉਦੋਂ 1.5 ਲੱਖ ਸੀ। ਮੁੜ ਕੇ ਅਸੀਂ ਇਹ ਟੈਸਟ ਨਹੀਂ ਕਰਵਾਇਆ ਹੈਗਾ। ਅੱਜ ਤੁਹਾਨੂੰ ਜਿਹੜੇ ਸਾਨੂੰ ਬੱਚੇ ਨੂੰ ਦੇਖ ਕੇ ਲੱਗਦਾ ਨਾ ਸਾਡਾ ਬੱਚਾ ਠੀਕ ਆ। ਹਾਂਜੀ। ਤੋ ਉਸ ਤੋਂ ਬਾਅਦ ਮੈਡੀਸਨ ਖਾਣ ਤੋਂ ਬਾਅਦ ਇੱਕ ਚਲੋ ਪਲੇਟਲੇਟ ਕਾਊਂਟ ਤਾਂ ਇਹਦੇ ਵਧੇ ਹੀ। ਹਾਂਜੀ। ਦੂਸਰੀ ਹੈਲਥ ਦੇ ਵਿੱਚ ਇਹਦੇ ਕਿਵੇਂ ਫਰਕ ਪਿਆ ਸੀਗਾ? ਇਹਦੇ ਖੇਡਣ ਕੁੱਦਣ ਜਾਂ ਹੋਰ? ਇੱਕ ਤਾਂ ਇਹਦੀ ਗਰੋਥ ਉਦੋਂ ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਹੈਲਦੀ ਹੋ ਗਿਆ ਸੀ ਨਾ, ਇਹ ਬਹੁਤ ਜ਼ਿਆਦਾ ਹੈਲਦੀ ਹੋ ਗਿਆ ਸੀਗਾ। ਓਕੇ, ਚਲੋ ਮੈਡੀਸਨ ਖਾਣ ਨਾਲ ਇਹਦੀ ਸਿਹਤ ਵੀ ਚਲੋ ਠੀਕ ਹੋ ਗਈ। ਤੇ ਬਟ ਖਾਣਾ ਖੂਣਾ ਤਾਂ ਉਹ ਤੋਂ ਪਹਿਲਾਂ ਵੀ ਜਦੋਂ ਪਲੇਟਲੇਟ ਕੰਮ ਸੀ ਉਦੋਂ ਵੀ ਵਧੀਆ ਖਾਈ ਜਾਂਦਾ ਸੀਗਾ। ਚਲੋ ਬਹੁਤ ਵਧੀਆ ਗੱਲ ਹੈ। ਹਾਂਜੀ, ਬੱਚਾ ਤੰਦਰੁਸਤ ਹੋਇਆ। ਹਾਂਜੀ। ਤਾਂ ਵੀਡੀਓ ਦੇ ਲਾਸਟ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਵੀ ਇਸ ਪ੍ਰੋਬਲਮ ਨਾਲ ਫੇਸ ਕਰ ਰਹੇ ਨੇ, ਇਲਾਜ ਲੱਭ ਰਹੇ ਨੇ, ਪਲੇਟਲੇਟ ਕਾਊਂਟ ਚੜਵਾ ਰਹੇ ਨੇ, ਜਾਂ ਕੋਈ ਵੀ ਉਹਨਾਂ ਦੇ ਰਿਸ਼ਤੇਦਾਰ ਜਾਂ ਫੈਮਿਲੀ ਦੇ ਵਿੱਚ ਐਵੇਂ ਦੀ ਪ੍ਰੋਬਲਮ ਨਾਲ ਫੇਸ ਕਰ ਰਹੇ ਨੇ, ਤਾਂ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਮੈਸੇਜ ਸਰ ਮੈਂ ਇਹੀ ਦੇਣਾ ਚਾਹਾਂਗੀ ਕਿ ਦੇਖੋ ਮੈਂ ਆਪਣੇ ਬੇਟੇ ਨੂੰ ਲੈ ਕੇ ਬਹੁਤ ਜਗ੍ਹਾ ਜਾਂਦੀ ਰਹੀ ਹਾਂ, ਬਟ ਮੇਰਾ ਬੇਟਾ ਨਹੀਂ ਸੀ ਕਿਤੋਂ ਵੀ ਮੇਰੇ ਬੇਟੇ ਨੂੰ ਆਰਾਮ ਆ ਰਿਹਾ। ਇਕੱਲਾ ਮੇਰਾ ਬੇਟਾ ਵਾ। ਤੇ ਚਲੋ ਗੁਰੂ ਨੇ ਸਾਡੇ ਤੇ ਕੋਈ ਕਿਰਪਾ ਕੀਤੀ ਤੇ ਮੈਨੂੰ ਚਲੋ ਇੱਧਰੋਂ ਆਪਾਂ ਡਾਕਟਰ ਵਿਕਰਮ ਚੌਹਾਨ ਦੀ ਵੀਡੀਓ ਦੇਖੀ ਤਾਂ ਮੈਨੂੰ ਪਤਾ ਲੱਗਿਆ ਤੇ ਮੈਂ ਤੁਰੰਤ ਲੈ ਕੇ ਇੱਥੇ ਆਈ ਹਾਂ। ਚਲੋ ਬਹੁਤ ਧੰਨਵਾਦ ਜੀ, ਤੁਸੀਂ ਪੇਸ਼ੈਂਟ ਨੂੰ ਮੈਸੇਜ ਦਿੱਤਾ। ਇਹ ਜਾਣਕਾਰੀ ਜੋ ਵੀ ਸਾਰੀ ਵੀਡੀਓ ਦੀ ਰਹੀ ਹੈ ਦਰਸ਼ਕਾਂ ਦੇ ਬਹੁਤ ਕੰਮ ਆਏਗੀ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਅਜਿਹੇ ਨੇ ਜੋ ਇਹ ਸਾਰੇ ਸਿੰਪਟਮ ਉਹਨਾਂ ਨੂੰ ਆ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਆ ਰਹੇ ਨੇ। ਤਾਂ ਜਦੋਂ ਇਹ ਚੀਜ਼ ਦੇਖਣਗੇ ਕਿ ਹਾਂ ਸਾਨੂੰ ਵੀ ਇਹ ਚੀਜ਼ ਫੀਲ ਹੋ ਰਹੀ ਹੈ, ਜਦੋਂ ਉਹ ਇੰਨੇ ਸਟਰਗਲ ਚੋਂ ਲੰਘ ਕੇ ਠੀਕ ਹੋ ਸਕਦੇ ਨੇ ਤਾਂ ਅਸੀਂ ਵੀ ਠੀਕ ਹੋ ਸਕਦੇ ਹਾਂ। ਐਂਡ ਦਰਸ਼ਕਾਂ ਨੂੰ ਦੱਸ ਦਈਏ ਕਿ ITP ਜੋ ਇੱਕ ਪ੍ਰੋਬਲਮ ਹੈ ਉਹ ਖਾਸ ਕਰ ਕਿਵੇਂ ਹੁੰਦੀ ਹੈ। ਉਹ ਇੱਕ ਤੁਹਾਡੀ ਜੋ ਇਮਿਊਨਿਟੀ ਹੈ ਉਹ ਚੀਜ਼ 'ਤੇ ਡਿਪੈਂਡ ਕਰਦੀ ਹੈ। ਜਦੋਂ ਇੱਕ ਇਨਸਾਨ ਦੀ ਇਮਿਊਨਿਟੀ ਉਹਦੇ ਖਿਲਾਫ ਕੰਮ ਕਰਨ ਲੱਗ ਜਾਂਦੀ ਹੈ, ਉਹਦੇ ਆਪਣੇ ਪਲੇਟਲੇਟ ਕਾਊਂਟ ਨੂੰ ਹੀ ਡੈਮੇਜ ਕਰਦੀ ਹੈ, ਮਾਰਨ ਲੱਗ ਜਾਂਦੀ ਹੈ, ਕਿਉਂਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਮੇਰਾ ਸੈੱਲ ਹੈ ਜਾਂ ਮੇਰੇ ਐਂਟੀ ਸੈੱਲ ਹੈ। ਤਾਂ ਇਸ ਚੀਜ਼ ਦੇ ਦੌਰਾਨ ਉਹ ਆਪਣੇ ਪਲੇਟਲੇਟਸ ਕਾਊਂਟ ਇਸ ਹੱਦ ਤੱਕ ਖਤਮ ਕਰਨ ਲੱਗ ਜਾਂਦੀ ਹੈ ਕਿ ਇੱਕ ਇਨਸਾਨ ਦੇ ਜਾਂ ਜਿਸ ਪੇਸ਼ੈਂਟ ਨੂੰ ਜੇ ਅਫੈਕਟਡ ਹੁੰਦਾ ਹੈ ਤਾਂ ਉਹਦੇ 4000 ਤੱਕ 2000 ਤੱਕ ਵੀ ਪਲੇਟਲੇਟ ਕਾਊਂਟ ਰਹਿ ਜਾਂਦੇ ਨੇ, ਬੋਡੀ 'ਤੇ ਸਪੋਰਟ ਆਉਂਦੇ ਨੇ। ਕਈ ਵਾਰ ਤਾਂ ਇਨਸਾਨ ਪਤਾ ਹੀ ਨਹੀਂ ਲੱਗਦਾ ਕਿ ਇਹ ਚੀਜ਼ ਮੇਰੇ ਨਾਲ ਹੋ ਰਹੀ ਹੈ। ਜਦੋਂ ਟੈਸਟ ਕਰਵਾਉਂਦੇ ਆ ਤਾਂ ਉਦੋਂ ਹੀ ਪਤਾ ਲੱਗਦਾ ਕਿ ਪਲੇਟਲੇਟ ਕਾਊਂਟ ਇੰਨੇ ਡਾਊਨ ਹੋ ਰਹੇ ਨੇ।
ਦੁਨੀਆ ਪਲੇਟਲੇਟ ਕਾਊਂਟ ਚੜਵਾ ਰਹੇ ਨੇ ਲਗਾਤਾਰ, ਪ੍ਰਾਈਵੇਟ ਹਸਪੀਟਲਸ ਦੇ ਵਿੱਚ ਇਲਾਜ ਕਰਵਾ ਰਹੇ ਨੇ, ਐਡਮਿਟ ਹੈ, ਪਰ ਪਲੇਟਲੇਟ ਕਾਊਂਟ ਦੁਬਾਰਾ ਫਿਰ ਨੀਚੇ ਆ ਰਹੇ ਨੇ। ਤਾਂ ਤੁਹਾਨੂੰ ਇਹ ਚੀਜ਼ ਸਮਝਣਾ ਜਾਣਾ ਚਾਹੀਦਾ ਹੈ ਕਿ ITP ਹੈ ਇੱਕ ਇਮਿਊਨਿਟੀ ਦਾ ਡਿਸਆਰਡਰ ਹੈ, ਜਿਹਨੂੰ ਸਿਰਫ ਇੱਕ ਆਯੁਰਵੇਦ ਮੈਡੀਸਨ ਹੀ ਠੀਕ ਕਰ ਸਕਦੀ ਹੈ, ਜੋ ਜੜ ਤੋਂ ਇਹ ਪ੍ਰੋਬਲਮ ਦਾ ਇਲਾਜ ਕਰੇਗੀ, ਤੁਹਾਡੀ ਇਮਿਊਨਿਟੀ ਨੂੰ ਠੀਕ ਵੀ ਕਰੇਗੀ। ਤਾਂ ਜੋ ਪਲੇਟਲੇਟ ਕਾਊਂਟਸ ਨੇ ਉਹ ਅੰਦਰੋਂ ਹੀ ਇੰਕਰੀਜ਼ ਹੋਣਗੇ ਤੇ ਸਟੇਬਲ ਹੋ ਜਾਣਗੇ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਆਯੁਰਵੇਦ ਨੂੰ ਮੌਕਾ ਦੇ ਕੇ ਦੇਖੋ, ਤੁਸੀਂ ਇੰਨਾ ਸਟਰਗਲ ਕੀਤਾ, ਆਯੁਰਵੇਦ ਮੈਡੀਸਨ ਦੇ ਨਾਲ ਤੁਹਾਨੂੰ ਇਹ ਹੱਲ ਜ਼ਰੂਰ ਮਿਲੇਗਾ। ਐਂਡ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਫਾਇਦੇਮੰਦ ਰਹੇਗੀ। ਸਾਡੇ ਨਾਲ ਜੁੜੇ ਰਹੋ। ਧੰਨਵਾਦ। अरे ये क्या बना रही हो? आलू टिक्की चाट। आलू टिक्की? और चिंटू कल पिज्जा खा रहा था। पिज्जा तो क्या हुआ? तुमने कल बाबूजी को समोसे भी दिए थे खाने को, और आज ये आलू की टिक्की। खूब तला हुआ खाओ, तला हुआ, फैटी लिवर हो जाएगा, बीमारियां हो जाएंगी, पता भी है कुछ? तो क्या हुआ? तो क्या हुआ? प्लैनेट आयुर्वेदा का यकृत प्लेहांतक, बस आधा चम्मच सुबह शाम। ये तो कड़वा है। तो क्या हुआ? यही देगा लिवर की समस्या से जीवन भर का आराम। ओके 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 ओके। आज तिवारी के यहाँ पार्टी है, बुला रहा है। आज फिर पार्टी? तो क्या हुआ? यकृत प्लेहांतक तुरंत मंगवाइए और फैटी लिवर की प्रॉब्लम से छुटकारा पाइए। कॉल